ਤੁਸੀਂ ਨਹੀਂ ਵਿੱਚ ਆ ਰਹੇ? ਉਹ ਆਪ ਹੀ ਆਣਾ ਵੀ ਨਹੀਂ ਹੈ। ਅੱਛਾ ਭਾਈ ਨੂੰ ਖਿਲਾੜਨਾ ਹੀ ਆ, ਫੋਨ ਵੀ ਪੜਾਓ ਉਹਨਾਂ ਨੂੰ। ਸ਼ਾਇਨ ਦੇ ਅੰਦਰ ਓਏ ਭਾਈ ਨੂੰ ਹੀ ਦੋ ਭਾਈ ਨਾਲ ਤੇ ਫੜਾਣਾ ਨਾ ਇੱਕ ਭਾਈ ਦੋ ਬਸ ਠੀਕ ਹੈ। ਇਹ ਗਲਾਸ ਇਹਦਾ ਲਾ ਕੇ ਤਾਂ ਵਸੇ ਇੱਕ ਮੈਂ ਲਾ ਦੂੰ। ਇਹ ਯੂਵੀ ਨਹੀਂ ਆ, ਉਹ ਚੱਲ ਰਹੀ ਹੈ ਵੀਡੀਓ। ਪਹੁੰਚਿਆ ਇਹਦਾ ਅੰਦਰ ਤੇ ਨਹੀਂ? 13 ਮਹੀਨੇ ਵਾਰੰਟੀ ਹੈ। ਅੱਛਾ ਜੀ अजय पंगे ना ले, जैसे वीडियो बनवा एक्टिव ही करना। कैश दें आपको वीडियो में 5-10 रुपए दूँ। सवारी ले लेना हैंट्री भी आते हैं।